इस्लामी लाइव प्रोग्राम में मैं आपकी एंकर डॉक्टर मुकद्दस मलिक आपके सामने हाजिर हूं और इंतहाई अफसोस के साथ कुछ चीज़ें हमें अपने माशरे के सामने बेनकाब करनी पड़ती हैं। एक ही माँ के पेट से जन्म लेने वाले दो भाई किसी भी मैटर पर, स्पेशली ज़मीन जो है, मैं समझती हूँ कि ये एक ऐसा मैटर है जिस पर कोई भी मशरती तौर पर मसाइल पैदा होते हैं और एक दूसरे की ज़मीन पर नाहक कब्ज़ा करने की वजह से दो भाइयों के दरमियान एक दुश्मनी पैदा हो जाती है। ऐसे मामला को डिस्कस करने के लिए इस वक्त हम मौजूद हैं कड़ियामाला में और इंतहाई अफसोस के साथ ये बात कहनी पड़ रही है कि भाई जो एक दूसरे का बाजू होते हैं वही छोटे से मैटर की वजह से, कुछ पॉलिसीज़ की वजह से, कुछ ज़मीन के लालच की वजह से एक दूसरे के अगेंस्ट हैं, जिसमें इश्तियाक अहमद साहब हैं एक और एक इशफाक अहमद साहब हैं। 18 मरले फर्स्ट उनकी जो कॉन्स्टिट्यूएंसी थी उसमें 18 मरले थे जिसमें 9 मरले दोनों भाइयों के बनते थे, लेकिन अनफॉर्चुनेटली जो इशफाक अहमद साहब हैं उन्होंने 18 मरले पर कब्ज़ा कर लिया और इसी तरह सेकंड कॉन्स्टिट्यूएंसी में उनके पास 66 मरले जो जगह थी उस पर भी इशफाक अहमद ने कब्ज़ा कर लिया। इसके जो चश्मदीद गवाह भी हैं और उनके बहुत करीबी भतीजे भी हैं कासिम इकबाल साहब, वो हमारे साथ मौजूद हैं। हम उनसे पूछते हैं कि इनमें मैटर क्या हुआ और जो राइट पर है वो कौन सी पार्टी है। अस्सलाम वालेकुम जी। वालेकुम सलाम। पहले तो आपका बहुत बहुत शुक्रिया कि आप तशरीफ़ लाए जी जी। और दूसरी ये बात है कि जैसे आपने कहा कि इश्तियाक के ऊपर जुल्म भी हुआ, ज्यादती भी हुई, उनको मार कटाई भी हुई और ज़मीनें भी नहीं उनको वापस मिली, उनके साथ बहुत ज़्यादा ज्यादती हुई है, जो कि हर चीज़ भी मतलब उनका जो भी चीज़ थी उनको बिल्कुल इंसाफ नहीं मिला, इंसाफ बिल्कुल नहीं मिला। बेशक वो ऊपर गए हैं या नीचे से भी आए हैं, क्योंकि ये जो अच्छा असल जो लड़ाई की मौजब है या वजह है वो किसकी तरफ से आगाज़ हुआ? ये जी अशफाक साहब की तरफ से आगाज़ हुआ था। ये बड़े हैं छोटे हैं? ये छोटे हैं उनसे छोटे हैं। ये मतलब पूरी फैमिली में इन्होंने जो सा ना हलचल मचाई हुई है। सही। हर बंदे के साथ इनका कोई ना कोई लिंक है, कोई ना कोई मतलब ये जो होते हैं ना कोई ड्रामेबाजी कर रहे हैं या कुछ भी कर रहे हैं, ये कर रहे हैं। सही। इन मतलब ये आराम से बैठ नहीं सकते, इनको पता नहीं अल्लाह की तरफ से कुछ आ गया हुआ कि ये आराम से बैठ नहीं सकते। बिल्कुल सही। अच्छा मुझे ये बताइए कि इश्तियाक साहब के मामलात अहलाकी तौर पर कौन बंदा सबसे ज़्यादा कम्पिटेंट है या अच्छा है? इश्तियाक साहब के तो जी इश्तियाक साहब तो बहुत मासूम से बंदे हैं, वो 5 वक्त नमाजी हैं, मतलब वो किसी को कह लेंगे कि किसी की पेंसिल चोरी भी नहीं कर सकते, ज़मीन तो दूर की बात है, या किसी को सर पे कोई चीज़ नहीं मार सकते, ऐसे किसी को चुट्टी नहीं काट सकते, वो ऐसे बंदे हैं। सही। तो उनके साथ तो सरासर ज्यादती हुई है, ये तो पूरे कड़ियाँ वाला को पता है, पूरे कड़िया वाला को पता है कि उनके साथ सरासर ज्यादती हुई है। उनकी ज़मीनें थी जो छोटे भाई ने ले ली और बाद में उन्होंने शरीफाना गुजारिश भी की 2-3 दफ़ा 4 दफ़ा उनके घर जाके भी, तो फिर भी उनका कोई सुनाई नहीं हुई। फिर उन्होंने क्या नाम है, फिर एक दफ़ा गए जहाँ जैसे वो लड़ाई का आगाज़ उनके साथ हुआ जी जी, उनको मार कटाई भी की, उन पे ही पर्चे हो गए, सारा कुछ उन पे। मुझे भी तो ये, मैं ये तो आप इसको क्या समझते हैं कि जिस पार्टी को मार पड़ी, जो इश्तियाक साहब मासूम से हैं, जो अच्छे इंसान हैं, उन्हीं को मार पड़ी, किसी का कान फाड़ा गया, किसी के नाक की हड्डी टूटी, लेकिन उन्हीं पर पर्चा हो गया, इसकी क्या वजूहत है? इसकी जी ये मिली भगत है, ये ऊपर वाले कुछ ज़राए ऐसे भी होते हैं जिनके पास ज़्यादा पैसा हो उनकी सुनी जाती है, दूसरे बंदों की सुनी नहीं जाती। तो ऐसे ही कुछ हुआ है मेरे इलम में जो आ रहे हैं चीज़ें। ठीक है। मेहर अजीम अख्तर साहब, आप चूँकि फाइनेंस सेक्रेटरी हैं और मदर बॉडी पीटीआई के आप यहाँ पॉजिटिव रोल है आपका इलाके में, आप समाजी वर्कर भी हैं और सियासी भी हैं, आपको एक बैसीयत मुस्लिम, सबसे पहले बात जो है वो तो एज ए मुस्लिम है ना, बाद में हम किसी कैटेगरी पर जाते हैं कि हम क्या क्या हैं, तो फर्स्ट ऑफ ऑल एज ए मुस्लिम आपकी क्या राय है कि ये जो दो भाइयों का इख्तलाफ है और एक का ज़मीन पर कब्ज़ा करना, नाहक कब्ज़ा करना और दूसरे का जो है अपने हक के लिए मांगना और ये मामला ख़राब होना, आप अपने लफ्ज़ों में बताएं कि ऐसा मामला क्या हुआ असल? बिस्मिल्लाह रहमान रहीम, अस्सलातु वस्सलाम अलैका या रसूलल्लाह व अला आलिका व सहाबिका या हबीबल्लाह। जी मैडम, तुसी जो पूछा, मैं इस सारी चीज़ का गवाह हाँ कि इश्तियाक अहमद बहुत ही शरीफ आदमी है, सारा शहर उसकी गवाही देगा, ईवन के उसका भाई भी गवाही देगा कि वह बहुत शरीफ आदमी है। वाकया एन जो है कि एक इन्हों का प्लाट 18 मरले का, वह कड़ी वाले टांडे रोड से वाकया,
ਉਹ ਕਿਉਂਕਿ ਨੌ ਨੌ ਮਰਲੇ ਦੋਵਾਂ ਭਰਾਵਾਂ ਨੂੰ ਆਉਂਦਾ 50-50 ਉਹ ਸ਼ਫਾਕ ਸਾਹਿਬ ਨੇ 18 ਮਰਲੇ ਦੇ ਇਕੱਠੇ ਭਰਤੀ ਪਾ ਕੇ ਤੋਂ ਆਪਣੇ ਕਬਜ਼ੇ 'ਚ ਲੈ ਲਿਆ ਅੱਜ ਤੋਂ 2 ਸਾਲ ਪਹਿਲਾਂ ਇਸ਼ਤਿਆਕ ਸਾਹਿਬ ਪਾਕਿਸਤਾਨ ਆਏ ਨੇ ਉਹਨਾਂ ਆ ਕੇ ਬਰਾਦਰਾਨਾ ਤੌਰ 'ਤੇ ਗੁਜ਼ਾਰਿਸ਼ ਕੀਤੀ ਕਿ ਇਹ ਮੇਰੀ ਜਗ੍ਹਾ ਜਿਹੜੀ 9 ਮਰਲੇ ਮੇਰੀ ਵਾਪਸ ਕਰ ਦਿਓ ਇਹ ਨਾ ਤੁਸੀਂ ਇਹਦੇ 'ਤੇ ਕਬਜ਼ਾ ਕਰੋ ਉਹਨਾਂ ਨੂੰ ਤਸੱਲੀ ਦਿੱਤੀ ਵੀ ਮੈਂ ਕਬਜ਼ਾ ਨਹੀਂ ਕਰ ਰਿਹਾ ਉਂਝੀ ਇਹ ਜਿਹੜੀ ਇਹ ਭਰਤੀ ਪਾਈ ਹੈ ਕਿਸੇ ਵਜ੍ਹਾ ਤੋਂ ਤਾਂ ਤੇਰਾ ਮੈਂ ਜਗ੍ਹਾ ਨਹੀਂ ਲਗਾ ਲਿਆ ਲੇਕਿਨ ਉਹਨਾਂ ਨੇ ਉਹ 2 ਸਾਲ ਤੋਂ ਬਾਅਦ ਆ ਕੇ ਹੁਣ ਇਹ ਮਹੀਨਾ ਡੇਢ ਤਕਰੀਬਨ ਪਹਿਲਾਂ ਉੱਥੇ ਦੁਕਾਨਾਂ ਬਣਾ ਕੇ ਅਤੇ ਲੈਂਟਰ ਪਾ ਲਿਆ ਉਸ ਤੋਂ ਬਾਅਦ ਮੈਂ ਅਤੇ SHO ਸਾਹਿਬ ਨੇ ਉਹਨਾਂ ਦਾ ਇਹ ਜਿਹੜਾ ਰੌਲਾ ਮੁਕਾ ਦਿੱਤਾ ਸੀ 40 ਲੱਖ ਦੇ ਵਿੱਚ ਇਸ਼ਤਿਆਕ ਦੇ ਤਰਲਾ ਕਰਕੇ ਸ਼ਰੀਫ ਆਦਮੀ ਦਾ ਕਿ ਤੂੰ ਇਹਨੇ ਹੁਣ ਦੁਕਾਨਾਂ ਬਣਾ ਲਈਆਂ ਨੇ ਅਤੇ ਇਹਨੂੰ 40 ਲੱਖ 'ਚ ਤੂੰ ਦੇ ਦੇ ਉਸ ਸ਼ਰੀਫ ਆਦਮੀ ਨੇ ਗੱਲ ਸਾਡੀ ਮੰਨ ਲਈ ਉਹਨੇ ਇੱਕ ਲਿਖ ਪ੍ਰਤ ਕਰ ਦਿੱਤੀ 40 ਲੱਖ 'ਚ ਉਸ ਤੋਂ ਬਾਅਦ ਉਹਨੂੰ ਉਹ 40 ਲੱਖ ਹੀ ਲੱਭਾ ਨਹੀਂ ਤਾਂ ਉਹਨੇ ਇੱਕ ਦੂਸਰੀ ਜਗ੍ਹਾ ਜਿਹੜੀ 66 ਮਰਲੇ 3 ਕਨਾਲਾਂ ਅਤੇ 6 ਮਰਲੇ ਉਹਦੇ 'ਚ 50 ਹਿੱਸਾ ਬਣਦਾ ਇਸ਼ਤਿਆਕ ਦਾ 33 ਮਰਲੇ 1 ਕਨਾਲ ਅਤੇ 13 ਮਰਲੇ ਉਹਦੇ 'ਚ ਵੀ ਭਰਤੀ ਪਾ ਲਈ ਉਹ ਬੰਦਾ ਫਿਰ ਸਾਡੇ ਕੋਲ ਆਇਆ ਤਾਂ ਮੇਰੀ ਉਹ ਜਗ੍ਹਾ ਜਿਹੜੀ ਹੈ ਉਹਦੇ 'ਤੇ ਵੀ ਫਰੈਂਡ ਮੇਰਾ ਜਗ੍ਹਾ ਦੂਸਰੇ ਪਾਸੇ ਨਾਲ ਬਣਦੀ ਹੈ ਅਤੇ ਉਹਨੇ ਉਹਦੇ 'ਤੇ ਸਾਰੀ 'ਤੇ ਭਰਤੀ ਪਾ ਲਈ ਅਤੇ 40 ਲੱਖ ਵੀ ਮੈਨੂੰ ਨਹੀਂ ਲੱਭਾ ਤੁਸੀਂ ਮੇਰੀ ਕੀ ਭਰਿਆ ਮੁਕਾਈ ਉਹ ਇਹ ਗੱਲ ਚੱਲ ਰਹੀ ਹੈ ਅਤੇ ਇਹ ਤੀਸਰੀ ਜਗ੍ਹਾ 'ਤੇ ਭਰਤੀ ਪਾਈ ਇਸ਼ਤਿਆਕ ਨੇ ਉੱਥੇ ਗਿਆ ਅਤੇ ਇਹਨੇ ਉੱਥੇ ਜਾ ਕੇ ਸਟੇ ਲੈ ਕੇ ਉਹਦੀ ਡੱਕ ਸੜੀ ਭਰਤੀ ਤੀਸਰੀ ਜਗ੍ਹਾ ਦੀ ਜਿੱਥੇ ਉਹਦਾ ਕੋਈ ਤਲਕ ਨਹੀਂ ਸੀ ਇਸ਼ਤਿਆਕ ਆਇਆ ਵੀ ਜੇ ਤੂੰ ਮੇਰੀ ਭਰਤੀ ਡੱਕੀ ਹੈ ਅਤੇ ਤੂੰ ਆਪੀ ਤਾਂ ਮਿਸਤਰੀ ਲਾਇਆ ਨੇ ਮੇਰਾ 40 ਲੱਖ ਵੀ ਨਹੀਂ ਦਿੱਤਾ ਅਤੇ ਉਹ ਲੈਂਟਰ ਵੀ ਤੂੰ ਪਾ ਲਿਆ ਮੇਰੇ ਨਾਲ ਫਿਰ ਕੀ ਇਨਸਾਫ ਆ ਕਰਨ ਇਹ ਉੱਥੇ ਉਹਦੇ ਨਾਲ ਗੱਲ ਕਰਨ ਗਿਆ ਉਹਨੇ ਜਨਾਬ 3 ਬੰਦੇ ਸਨ ਉਹਨਾਂ ਨੇ ਰਾਡ ਅਤੇ ਮੁੱਕੇ ਮਾਰ ਕੇ ਇਹ ਇੱਕ ਮੇਰਾ ਭਾਣਜਾ ਉਹਦਾ ਭਤੀਜਾ ਲੱਗਦਾ ਸ਼ਫਾਕ ਦਾ ਇਹਦੇ ਨੱਕ ਦੀ ਹੱਡੀ ਤਰੋੜ ਸੜੀ ਦੂਜਾ ਜਿਹੜਾ ਉਹਦੇ ਕੰਨ ਦਾ ਪਰਦਾ ਪਾਰ ਸੜਿਆ ਉਹ ਵੀ ਉਹਦਾ ਭਤੀਜਾ ਅਤੇ ਮੇਰਾ ਭਾਣਜਾ ਅਤੇ ਇੱਕ ਉਹਦਾ ਕਜ਼ਨ ਹੈ ਮਜ਼ਰ ਉਹਦਾ ਨਾਂ ਹੈ ਉਹਦਾ ਸਿਰ ਪਾਰ ਸੜਿਆ ਆਪਣੇ ਸਕੇ ਭਰਾ ਦੇ ਸਿਰ 'ਚ ਸੋਟੇ ਮਾਰ ਮਾਰ ਕੇ ਬਹੁਤ ਗਹਿਰੇ ਜ਼ਖਮ ਕਰਕੇ ਅਤੇ ਉਹਨੂੰ ਮਾਰਿਆ ਪੁਲਿਸ ਉੱਥੇ ਪਹੁੰਚੀ ਪੁਲਿਸ ਨੇ ਇਹਨਾਂ ਨੂੰ ਦੋਵਾਂ ਪਾਰਟੀਆਂ ਨੂੰ ਥਾਣੇ ਲਿਆਂਦਾ ਮੈਂ ਥਾਣੇ ਗਿਆ ਇਹਨਾਂ ਨੂੰ ਮੈਂ ਜਾ ਕੇ ਹਾਲਤ ਦੇਖੀ ਹੁਣ ਇਸ ਮੌਕੇ 'ਤੇ ਮੈਂ ਪਹੁੰਚ ਗਿਆ ਇਸ ਤੋਂ ਪਹਿਲਾਂ ਮੈਂ ਗਵਾਹ ਨਹੀਂ ਚਸ਼ਮਦੀਨ ਮੈਂ ਜਾ ਕੇ ਜੋ ਥਾਣੇ ਦੇਖਿਆ ਕਿ ਜਿਹੜਾ ਸੀ ਨਾ ਇਸ਼ਤਿਆਕ ਉਹਦੇ ਬਹੁਤ ਬੁਰੇ ਹਾਲਾਤ ਸਨ ਇੱਕ ਚਾਦਰ ਸੀ ਜਿਹੜੀ ਉਹ ਸਿਰ 'ਤੇ ਉਹਨੇ ਲਈ ਸੀ ਅਤੇ ਥੱਲੇ ਤੱਕ ਉਹ ਖੂਨ ਨਾਲ ਇੰਝ ਭਰਚੀ ਸੀ ਕਿ ਬੰਦਾ ਜਿਹੜਾ ਕੋਈ ਵੀ ਨਾ ਵੇਖ ਕੇ ਨਾ ਅਤੇ ਉਹ ਜਿੱਡਾ ਵੀ ਪੱਥਰ ਦਿਲ ਹੁੰਦਾ ਨਾ ਉਹ ਰੋ ਪੈਂਦਾ ਔਰ ਉਹਨੂੰ ਲੱਗਦਾ ਕਿ ਕੀ ਜ਼ੁਲਮ ਹੋਇਆ ਇੱਕ ਦਾ ਸਿਰ ਪਾਟਿਆ ਇੱਕ ਦੀ ਨੱਕ ਦੀ ਹੱਡੀ ਟੁੱਟੀ ਨੱਕ ਉਹਦਾ ਸੋਜਿਸ਼ ਨਾਲ ਬਹੁਤ ਵੱਡਾ ਹੋਇਆ ਇੱਕ ਦੇ ਕੰਨ ਦਾ ਪੜਦਾ ਪਾੜੋ ਕੰਨ ਨੂੰ ਲੈ ਕੇ ਚਾਦਰ ਨਾਲ ਬੈਠਿਆ ਮੈਂ ਉੱਥੇ ਜਾ ਕੇ ਇਹਨਾਂ ਨੂੰ ਨਾਲ ਲਿਆ ਮੈਡੀਕਲ ਵਾਸਤੇ ਮੈਂ ਲੈ ਕੇ ਗਿਆ ਅਸੀਂ ਮੈਡੀਕਲ ਕਰਾਉਣ ਗਏ ਹਾਂ ਸਾਡਾ ਉੱਥੇ ਟਾਈਮ ਲੱਗ ਗਿਆ ਇਹਨਾਂ ਦੀ ਮੈਡੀਕਲ ਤੋਂ ਪਹਿਲਾਂ ਇਹਨਾਂ ਨੂੰ ਟ੍ਰੀਟਮੈਂਟ ਦਵਾਉਂਦੇ ਹਾਂ ਐਸੇ ਦੌਰਾਨ ਸ਼ਫਾਕ ਸਾਹਿਬ ਨੇ ਆਪਣੇ ਸਰ 'ਤੇ ਚੀਰਾ ਮਾਰ ਕੇ ਬਾਰੋ ਬਾਰ 'ਤੇ ਨਤੀਜਾ ਲੈ ਕੇ ਗੁਜਰਾਗੜੇ ਵਾਲੇ ਥਾਣੇ ਪਹੁੰਚ ਗਏ ਨੇ ਸਾਡੇ ਦਰਖਾਸਤ ਪਰਚੇ ਤੋਂ ਪਹਿਲਾਂ ਹੀ ਸ਼ਫਾਕ ਸਾਹਿਬ ਦਾ ਪਰਚਾ ਵੀ ਹੋ ਗਿਆ ਜਦਕਿ ਸਾਡਾ ਪਰਚਾ ਜਿਹੜਾ ਜੈਨਵਨ ਹੈ ਉਹ 20 ਦਿਨਾਂ ਬਾਅਦ ਜਾ ਕੇ ਕ੍ਰਾਸ ਵਰਸ਼ਨ ਹੋਈ ਔਰ ਉਹ ਵੀ ਸਾਡੀ ਕਾਫੀ ਜਗ੍ਹਾ 'ਤੇ ਅਸੀਂ ਜਾ ਕੇ ਸਿਫਾਰਿਸ਼ ਤਰਲਾ ਮਿਹਨਤ ਕਰਕੇ ਰੋ ਰੋ ਕੇ ਅਤੇ ਸਾਡੀ 20 ਦਿਨ ਬਾਅਦ ਉਹ ਕ੍ਰਾਸ ਵਰਸ਼ਨ ਹੋਈ ਹੈ ਜਿਸਲੇ ਸਾਡੀ ਕ੍ਰਾਸ ਵਰਸ਼ਨ ਹੋ ਗਈ ਤਾਂ ਜਿਹੜੀ ਦੂਸਰੀ ਜਗ੍ਹਾ ਦਾ ਮੈਂ ਜ਼ਿਕਰ ਕਰ ਰਿਹਾ 33 ਮਰਲੇ ਉਹਦੇ 'ਚ ਫਿਰ ਇੱਕ ਫੈਸਲਾ ਭਰਿਆ ਬੈਠੀ ਅਤੇ ਫੈਸਲਾ ਹੋਇਆ ਕਿ ਇਹ ਵਿਚਕਾਰ ਗਲੀ ਕੱਢ ਕੇ ਅੱਧੀ ਇੱਧਰ ਵਾਲੀ ਇਹ ਸ਼ਫਾਕ ਲੈ ਲਏ ਅਤੇ ਇੱਧਰ ਵਾਲੀ ਇਸ਼ਤਿਆਕ ਲੈ ਲਏ ਉਹਦੀ ਵੀ ਇੱਕ ਲਿਖ ਪੜਤ ਹੋਈ ਲੇਕਿਨ ਸ਼ਫਾਕ ਸਾਹਿਬ ਨੇ ਉਹ ਵੀ ਰਾਹ ਕੱਢਣ ਦੇ ਬਜਾਏ ਆਪੀ ਉਸ ਦੀਵਾਰ ਨੂੰ ਢਾਇਆ ਜਾਂ ਬਲਾਕ ਜੋ ਵੀ ਕੀਤਾ ਅਤੇ ਇਹ ਕੋਈ ਬੰਦਾ ਨਾ ਚੂ ਮੌਕੇ 'ਤੇ ਗਵਾਹ ਨਹੀਂ ਬਾਖੁਦਾ ਇਹ ਸੋਹਣਿਆ ਵੀ ਹੋ ਸਕਦਾ ਕੋਈ ਬੰਦਾ ਮੌਕੇ 'ਤੇ ਗਿਆ ਨਹੀਂ ਉਹਨਾਂ ਆਪਣੀ ਮਿਲੋ ਭਗਤ ਨਾਲ ਥਾਣੇ ਜੋ ਵੀ ਕੀਤਾ ਅਸਰ ਸਰੂਪ ਵਹਾ ਕੇ ਅਤੇ ਪਰਚਾ ਦੂਸਰਾ ਫਿਰ ਇਹਨਾਂ ਦੇ ਕਰਾਹੜਿਆ ਕੇ ਪਿਸਟਲ ਲੈ ਕੇ ਮੇਰੇ ਕੋਲ ਗਏ ਨੇ ਅਤੇ ਮੈਨੂੰ ਇਹਨਾਂ ਮਾਰਿਆ ਅਤੇ ਧਮਕੀਆਂ ਦਿੱਤੀਆਂ ਅਤੇ ਗਾਲਾਂ ਕੱਢੀਆਂ ਅਤੇ ਇਸ ਤਰ੍ਹਾਂ ਗਾਲੀ ਗਲੋਚ ਕੀਤਾ ਉਸ ਪਰਚੇ ਦੇ ਜਿਹੜਾ ਦੂਸਰਾ ਪਰਚਾ ਆਇਆ ਜਿਹੜਾ ਕਿ ਝੂਠਾ ਪਰਚਾ ਦੂਸਰਾ ਵੀ ਉਹ ਜਨਾਬ ਉਹਦੇ ਪਰਚੇ ਦੇ ਮਾਮਲੇ 'ਚ ਉਹਦਾ ਭਾਈ ਜਿਹੜਾ ਹੁਣ ਜੇਲ੍ਹ 'ਚ ਅੱਜ ਉਹਨੂੰ ਚੌਥਾ ਦਿਨ ਹੈ ਜਨਾਬ ਜੇਲ੍ਹ 'ਚ ਬੋਲਣ ਦੀ ਸਜ਼ਾ ਦਿੱਤੀ ਗਈ ਹੈ ਵੀ ਮੈਨੂੰ
ਉਹਦੇ 'ਚ ਮਸ਼ਰ 'ਚ ਇਹ ਮੇਰਾ ਭਤੀਜਾ ਨਵੇਂ ਮਸ਼ਰ 'ਚ ਜਦਕਿ ਅਸੀਂ ਦੋਵੇਂ ਉੱਥੇ ਨਹੀਂ ਸਨ ਮੈਂ ਅੱਲਾ ਦੇ ਘਰੋਂ ਹੋ ਕੇ ਆਇਆ ਇਹ ਗੱਲ ਸ਼ਫਾਕ ਵੀ ਮੰਨੇਗਾ ਕਿ ਮੈਂ ਉੱਥੇ ਨਹੀਂ ਸਾਂ ਨਾ ਹੀ ਮੇਰਾ ਇਹਨਾਂ ਨਾਲ ਇਹ ਮਸ਼ਰਾ ਕਿ ਮੈਂ ਨਾ ਮਸ਼ਰੇ ਦੇ ਨਾਲ ਲੜਨ ਕਿਉਂਕਿ ਮੈਂ ਖੁਦ ਦੋ ਵਾਰੀ ਲਿਖ ਪੜ੍ਹਦਾ ਉਹਨਾਂ ਦਾ ਫੈਸਲਾ ਕੀਤੇ ਗੱਲ ਮੁਕਾਈ ਜਿਹੜਾ ਬੰਦਾ ਗੱਲ ਮੁਕਾਉਂਦਾ ਫਿਰ ਉਹਦੇ 'ਤੇ ਮਸ਼ਰੇ ਦੇ ਪਰਚੇ ਨਹੀਂ ਦੇਈਦੇ ਔਰ ਉਹਨੂੰ ਵੀ ਪਤਾ सलूशन इसलिए नहीं निकल सकता कि उसकी सोच जो है ना वो एक तो उसके पास ना पैसा लेट कारोबार जो है ना अब उसके हालात ठीक है एक तो उसके पास आ गई पैसा पैसा आने के साथ साथ जो है ना उसमें आ गई है मगरूरी दूसरी जड़ी गल इत्थे पाकिस्तान ना कुछ सियासियों नाल तलक ने ਉਹ ਬਜਾਏ ਸਿਆਸੀ ਹਰ ਬੰਦੇ ਨਾਲ ਤਲਕ ਹੁੰਦੇ ਨੇ ਲੇਕਿਨ ਸਿਆਸੀ ਤਲਕ ਹੋਣੇ ਨਾਲ ਜਾਂ ਕਿਸੇ ਪੁਲਿਸ ਅਫਸਰ ਨਾਲ ਤੁਹਾਡੇ ਤਲਕ ਹੋਣ ਦਾ ਮਕਸਦ ਇਹ ਹੈ ਅੱਛਾ ਹੋਣਾ ਚਾਹੀਦਾ ਕਿ ਤੁਹਾਡਾ ਇੱਕ ਅੱਛਾ ਦੋਸਤ ਪੁਲਿਸ ਅਫਸਰ ਹੈ ਤੁਸੀਂ ਉਹਦੀ ਵੀ ਇੱਜ਼ਤ ਦਾ ਖਿਆਲ ਕਰੋ ਤਾਂ ਆਪਣੀ ਨਾਲ ਕਰੋ ਉਹਦੀ ਦੋਸਤੀ ਤੋਂ ਨਜਾਇਜ਼ ਫਾਇਦਾ ਨਾ ਉਠਾਓ ਤਾਂ ਕਿ ਉਹਦੀ ਬਦਨਾਮੀ ਹੋਵੇ ਸ਼ਫਾਕ ਸਾਹਿਬ ਜਾ ਕੇ ਉੱਥੇ ਝੂਠ ਮਾਰਦੇ ਨੇ ਪੁਲਿਸ ਅਫਸਰਾਂ ਅੱਗੇ ਕਿ ਮੇਰੇ ਨਾਲ ਇਹ ਜ਼ੁਲਮ ਹੋਇਆ ਮੇਰੇ ਨਾਲ ਜ਼ਿਆਦਤੀ ਹੈ ਉਹ ਦਫ਼ਤਰੋਂ ਬਾਹਰ ਆ ਕੇ ਜਾਂ ਤਾਂ ਮੌਕਾ ਦੇਖਣ ਤਾਂ ਉਹਨਾਂ ਨੂੰ ਹਕੀਕਤ ਦਾ ਪਤਾ ਲੱਗੇ ਵੀ ਕੀ ਗੱਲ ਉਹ ਇਹਦੀ ਦੋਸਤੀ ਨੂੰ ਮੱਦੇਨਜ਼ਰ ਰੱਖਦੇ ਹਨ ਮੇਰੇ ਨਾਲ ਜ਼ਿਆਦਤੀ ਹੈ ਅਤੇ ਉਹ ਇਹਦੀ ਗੱਲ ਮੰਨ ਲੈਂਦੇ ਨੇ ਮੇਰੀ ਰਿਕੁਐਸਟ ਹੈ ਆਰ ਪੀ ਓ ਸਾਹਿਬ ਅੱਗੇ ਡੀ ਪੀ ਓ ਸਾਹਿਬ ਅੱਗੇ ਆਲਮ ਅਫਸਰਾਨ ਅੱਗੇ ਕਿ ਇਹ ਸਾਰੇ ਬਕੂਏ ਨੇ ਖੁਦ ਕਿਸੇ ਇਮਾਨਦਾਰ ਅਫਸਰ ਦੇ ਮੱਥੇ ਲਾਉਣ ਕੁਆਰੀ ਸਾਰੀ ਇਹ ਛਾਣਬੀਣ ਕਰਨ ਉਹਦੇ ਵਿੱਚ ਅਗਰ ਇਸ਼ਤਿਆਕ ਜਾਂ ਜਿਨ੍ਹਾਂ ਦੇ ਸਿਰ ਪੱਟ ਨੇ ਗਲਤ ਨੇ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਏ ਅਤੇ ਅਗਰ ਸ਼ਫਾਕ ਗਲਤ ਹੈ ਤਾਂ ਉਹਨੂੰ ਕੜੀ ਤੋਂ ਕੜੀ ਨਾ ਦੇਣ ਬਿਸ਼ੱਕ ਉਹਨਾਂ ਤੋਂ ਥੱਲੇ ਦੇ ਲੈਣ ਕੋਈ ਗੱਲ ਨਹੀਂ ਲੇਕਿਨ ਉਹਨੂੰ ਸਜ਼ਾ ਦੇਣ ਕਿ ਤੂੰ ਗਲਤ ਹੈ ਤੂੰ ਗਲਤ ਹੈ ਕਿਉਂਕਿ ਖੁਦਾ ਨੂੰ ਜਾਣ ਦੇਣੀ ਹੈ ਝੂਠੇ ਤੇ ਖੁਦਾ ਦੀ ਲਾਨਤ ਅਸੀਂ ਮੁਸਲਮਾਨ ਆਪਣੇ ਆਪ ਨੂੰ ਮੁਸਲਮਾਨ ਕਹਿੰਦੇ ਹਾਂ ਅਤੇ ਕਰਦਾਰ ਸਾਡਾ ਮੁਸਲਮਾਨਾਂ ਦਾ ਨਜ਼ਰ ਆਉਣਾ ਚਾਹੀਦਾ ਤਾਂ ਅਸੀਂ ਮੁਸਲਮਾਨ ਇਹ ਨਹੀਂ ਇੱਕ ਸ਼ਫਾਕ ਸਾਹਿਬ ਔਰ ਕੁਝ ਅਫਸਰਾਨਾਂ ਨੂੰ ਜਿਹਨੇ ਗਲਤ ਗੱਲ ਦੱਸੀ ਉਹ ਇਹ ਗੱਲ ਕਹਿੰਦੇ ਨੇ ਕਿ ਤਿੰਨ ਵਾਰੀ ਪਰਿਆ ਮੁੱਕੀ ਅਤੇ ਇਸ਼ਤਿਆਕ ਉਸ ਗੱਲ ਤੋਂ ਨਸਿਆ ਇਹ ਗਲਤ ਹੈ ਪਰਿਆ ਤਾਂ ਮੁੱਕਦੀ ਹੈ ਕਿ ਜਿਸ ਬੰਦੇ ਨਾਲ ਤੁਸੀਂ ਵਾਅਦਾ ਕਰਦੇ ਹੋ ਪੈਸੇ ਲੈਣ ਦਾ ਜਾਂ ਪੈਸੇ ਦੇਣ ਦਾ ਜਾਂ ਜ਼ਮੀਨ ਲੈਣ ਦੇਣ ਦਾ ਉਹ ਚੀਜ਼ ਜਿੰਨਾ ਚਿਰ ਅਗਲੇ ਬੰਦੇ ਦੇ ਹਵਾਲੇ ਨਾ ਆਵੇ ਉਹਦੀ ਰਕਮ ਉਹਦੇ ਹਵਾਲੇ ਨਾ ਆਵੇ ਇਹਦਾ ਮਤਲਬ ਕਿ ਵਾਅਦਾ ਤੋੜ ਨਹੀਂ ਚੜਿਆ ਵਾਅਦੇ ਕੋਈ ਵੀ ਉਹ ਤੋੜ ਚੜਦੇ ਨੇ ਕਿ ਮੈਂ ਇੱਕ ਚੀਜ਼ ਤੁਹਾਡੇ ਕੋਲੋਂ ਲਈ ਹੈ ਉਹਦੇ ਮੈਂ ਪੈਸੇ ਦੇਣੇ ਨੇ ਤੁਸੀਂ ਚੀਜ਼ ਮੈਨੂੰ ਦੇ ਛੜੀ ਮੈਂ ਤੁਹਾਡੇ ਪੈਸੇ ਦੇ ਛੜੇ ਨੇ ਸਮਝ ਲਓ ਮੁਆਦਾ ਸਿਰੇ ਚੜ ਗਿਆ ਜਦੋਂ ਤੁਸੀਂ ਪੇਮੈਂਟ ਹੀ ਨਹੀਂ ਕਰਦੇ ਮੁਆਦਾ ਕਿਸ ਤਰ੍ਹਾਂ ਸਿਰੇ ਚੜਦਾ ਇਹ ਉਹਨੇ ਗਲਤ ਫਵਾਹ ਫੈਲਾਈ ਹੈ ਕਿ ਮੁਆਦਾ ਜੀ ਤਿੰਨ ਵਾਰੀ ਹੋਇਆ ਅਤੇ ਇਹ ਸਿਰੇ ਨਹੀਂ ਚੜਿਆ ਇਹਨਾਂ ਦੀ ਇਸ਼ਤਿਆਕ ਸਾਹਿਬ ਦੀ ਗਲਤੀ ਹੈ ਉਹਦਾ ਕੋਈ ਪਰੂਫ ਦੇਣ ਕਿ ਜੇ ਪੈਸੇ ਇਸ਼ਤਿਆਕ ਨੇ ਵਸੂਲ ਕਰ ਲਏ ਨੇ ਅਤੇ ਉਹਦਾ ਗੁਨਾਹ ਹੈ ਅਤੇ ਉਹ ਸਜ਼ਾ ਭੁਗਤੇ ਅਗਰ ਉਹਦੀ ਜ਼ਮੀਨ ਕੋਈ ਉਹਨੂੰ ਵਾਪਸ ਹੋ ਗਈ ਹੈ ਦੁਕਾਨਾਂ ਵਾਪਸ ਹੋ ਗਈਆਂ ਨੇ 33 ਮਰਲੇ ਜਗ੍ਹਾ ਜਿਹੜੀ ਇੱਕ ਨਾ 3 ਮਰਲੇ ਮੈਂ ਕਹਿ ਰਿਹਾ 13 ਮਰਲੇ ਅਗਰ ਉਹਦੀ ਵਾਪਸ ਹੋ ਜਾਏ ਤਾਂ ਪਰੂਫ ਦੇਣ ਅਤੇ ਉਹਨੂੰ ਕੜੀ ਦੀ ਕੜੀ ਸਜ਼ਾ ਦੇਣ ਅਤੇ ਦੋ ਪਰਚੀ ਹੋਰ ਕਰਨ ਉਹ ਇਸ਼ਤਿਆਕ ਝੱਲੇਗਾ ਦੂਸਰਾ ਇੱਕ ਤੁਸੀਂ ਬਹੁਤ ਅੱਛੀ ਗੱਲ ਕੀਤੀ ਹੈ ਭਾਈ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਨੇ ਬਾਜ਼ੂ ਹੁੰਦੇ ਨੇ ਜ਼ਮੀਨ ਮੈਂ ਵੀ ਆਪਣੇ ਭਾਈ ਨਾਲ ਵੰਡੀ ਹੈ ਆਪਣੀ ਵਾਲਦਾ ਦੇ ਸਾਹਮਣੇ ਬਹਿ ਕੇ ਅਤੇ ਅਸਾਂ ਘੜੀ ਦੇ 3 ਮਿੰਟ 'ਚ ਵੰਡੀ ਹੈ ਮੇਰੀ ਵਾਲਦਾ ਨੇ ਇੱਕ ਮਸ਼ਵਰਾ ਦਿੱਤਾ ਕਿ ਇਹ ਬੇਟਾ ਤੂੰ ਜਗ੍ਹਾ ਲੈ ਲੈ ਇਹ ਜਿਹੜੀ ਤੂੰ ਲੈ ਲੈ ਅਸੀਂ ਮਾਂ ਦੇ ਉਸ ਫੈਸਲੇ ਨੂੰ ਉਸੇ ਵੇਲੇ ਆਮ ਇਹਨੂੰ ਕਿਹਾ ਸੀ ਨਹੀਂ ਕਿਹਾ ਕਿ ਨਹੀਂ ਇਹ ਜਗ੍ਹਾ ਮੀ ਮੈਨੂੰ ਉਹ ਦਿਓ ਅਤੇ ਇਹਨੂੰ ਦਿਓ ਨਹੀਂ ਅਸੀਂ ਆਖਿਆ ਮਾਂ ਜੀ ਤੁਹਾਡਾ ਜੋ ਫੈਸਲਾ ਸਾਨੂੰ ਆਮੀਨ ਮੈਂ ਆਪਣੀ ਜਗ੍ਹਾ ਜਿਹੜੀ ਮੈਨੂੰ ਵਾਲਦਾ ਨੇ ਕਿਹਾ ਤੂੰ ਲੈ ਲੈ ਉਹ ਮੈਂ ਲੈ ਲਈ ਜਿਹੜੀ ਦੂਸਰੀ ਮੇਰੇ ਭਾਈ ਲੈ ਲਈ ਅਸੀਂ ਨਹੀਂ ਲੜੇ ਆਪਸ ਭਾਈ ਭਰਾਵਾਂ ਦੇ ਬਾਜ਼ੂ ਹੁੰਦੇ ਨੇ ਤੁਸੀਂ ਅੱਛੀ ਗੱਲ ਕੀਤੀ ਲੇਕਿਨ ਇਹਨਾਂ ਦੋ ਭਰਾਵਾਂ 'ਚ ਇੱਕ ਭਾਈ ਜਿਹੜਾ ਉਹਦਾ ਪਿੰਡ ਵੀ ਗੁਆਈ ਦੇਗਾ ਮੈਂ ਬਸੀ ਅਤੇ ਮੁਸਲਮਾਨ ਗੁਆਈ ਦੇਣਾ ਕਿ ਮੈਂ ਉਹਨੂੰ ਨਮਾਜ਼ ਪੜ੍ਹਦੇ ਹਾਂ ਮਸਜਿਦ 'ਚ ਮੈਨੂੰ ਮਿਲਿਆ ਵੀ ਹੈ ਸ਼ਰੀਫ ਆਦਮੀ ਹੈ ਬਹੁਤ ਹੀ ਸ਼ਰੀਫ ਹੈ ਤੁਸੀਂ ਵੀ ਮਿਲੋ ਅਤੇ ਤੁਸੀਂ ਵੀ ਆਖੋ ਕਿ ਐਡਾ ਸ਼ਰੀਫ ਆਦਮੀ ਬਹੁਤ ਹੀ ਨਾ ਸਾਦਾ ਆਦਮੀ ਜਿਹਦੇ ਨਾਲ ਜ਼ੁਲਮ ਕਰ ਰਿਹਾ ਅਤੇ ਸੱਕਾ ਭਰਾ ਕਰ ਰਿਹਾ ਇਹ ਬਹੁਤ ਜ਼ਿਆਦਾ ਹੋ ਰਹੀ ਹੈ तो नाज़रीन इश्तियाक अहमद और इशफाक अहमद की कज़म जो हैं वो हमारे साथ मौजूद हैं फरानाज और साथ ही इश्तियाक साहब की बेगम फजीलत बेगम मौजूद हैं आइए उनसे पूछते हैं कि दोनों कज़न हैं इन दोनों के ऑब्वियसली भले वो इश्तियाक साहब की वाइफ हैं लेकिन कज़न भी हैं एक दूसरे के तो हम पूछते हैं कि राइट पर कौन है और रॉन्ग कौन है
वो क्या कहती हैं? अस्सलाम वालेकुम जी। वालेकुम सलाम, मेरा नाम फरा नाज है जी। जी मैं कड़ियाँ वाला की रिहायशी हूँ जी। जी मेरे दोनों ही कज़न हैं जी। मैं अपनी ना दुकान पे ना किराया लेने गई थी, सही, तो उधर ही खड़ी थी तो लड़ाई हो गई है सही दोनों भाई की। मैं बार बार दोनों मेरे वास्ते बराबर हैं सही, शफाक और इश्ताक दोनों बराबर हैं बिल्कुल। मेरे ताए के बेटे मुझे तो दोनों बराबर ही लगेंगे ना बिल्कुल सही। तो मेरा मैंने मना किया है शफाक अहमद को कि मत मारो से इश्ताक को, तो वो मारने लगा वो गिर गया, तो फिर भी मैं बार बार रिक्वेस्ट करती रही सही कि इसे ना मारो इसे ना मारो, वो नहीं, वो माना ही नहीं है सही, उल्टा गलत उसने पर्चा करवा दिया। यानी कि इश्ताक ने मारा भी खुद है अपने बड़े भाई को जी और पर्चा भी खुद ही करवा दिया। जी हाँ पर्चा भी खुद करवा दिया ठीक है जी जी। तो मेरे ऊपर भी पर्चा करवाया था लेकिन मैंने बार बार मना किया लेकिन मेरी बात नहीं मानता सही। यानी कि आप तो चाहती थी कि इन दोनों के दरमियान सुलह रहे, लड़ाई ना रहे, मामला हैंडल हो, लेकिन उन्होंने आपको भी बीच में ऐड कर दिया। हाँ मुझे भी ऐड कर दिया सही। तो आपके ख्याल में कौन, आपके तो दोनों कजन है बचपन से लेकर आप एक साथ रहे हैं जवानी तक, सारे मामला आप अच्छे से बेहतर जानते हैं, फैमिली मैटर है ना जी जी। आपके नजरिए में राइट पर कौन है? अल्लाह को हाजिर नजर कर कर आप अल्लाह को हाजिर नजर कहकर मैं बताती हूँ, मेरा रोजा भी है जी जी, जो इश्ताक अहमद है वो राइट पे है, राइट पे है जी, और इश्ताक जो है वो इश्ताक गलत कर रहा है, सबके साथ गलत कर रहा है और झूठे पर्चे करवा रहा है सही जी। उसको ऐसा कौन सा मामला आया हुआ है कि वो हर एक के अगेंस्ट हो रहा है? बस वो कहता है मुझे ये चाचू के साथ प्रॉब्लम है, इश्ताक के साथ प्रॉब्लम है, जमीन के मसले से ना सही, सब यही कहते हैं। बरादरी वाले भी कह रहे हैं कि बैठ के मामला तय कर लेते हैं, आपका जो हक है उससे देते हैं, लेकिन वो मान नहीं रहा। ठीक, थैंक यू सो मच।